ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਅਰਜੁਨ ਤੇ ਤੁਸੀਂ ਦੇਖ ਰਹੇ ਹੋ ਮੇਰਾ YouTube ਚੈਨਲ ਤੇ ਅੱਜ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਅੱਗੇ ਇੱਕ ਨਵੀਂ ਵੀਡੀਓ ਲੈ ਕੇ ਤੇ ਅੱਜ ਸਾਡੇ ਕੋਲ ਕਾਰ ਆ ਇੱਕ ਇਟੀਅਸ ਤੇ ਪ੍ਰੋਬਲਮ ਹੈ ਬਲੈਕ ਸਮੋਕ ਪਲਸ ਸਟਾਰਟਿੰਗ ਲੰਬੀ ਤੇ ਸਟਾਰਟ ਜੋ ਕਿ ਬਹੁਤ ਲੰਬਾ ਰਾਊਂਡ ਲੈ ਕੇ ਹੁੰਦੀ ਹੈ ਜੋ ਗਰਮ ਹੋ ਜਾਂਦੀ ਗੱਡੀ ਸਟਾਰਟ ਨਹੀਂ ਹੁੰਦੀ ਜਲਦੀ ਫਿਰ ਬਹੁਤ ਜ਼ਿਆਦਾ ਲੰਬਾ ਰਾਊਂਡ ਲੈਂਦੀ ਆ ਬਾਕੀ ਇੱਕ ਵਾਰ ਤੁਹਾਨੂੰ ਦਿਖਾਉਣਾ ਕੀ ਪੰਗਾ ਕੀ ਨਹੀਂ ਬਾਕੀ ਇੱਕ ਵਾਰੀ ਮੈਨੂਅਲੀ ਵੀ ਸਾਰੀ ਚੈੱਕ ਕਰਾਂਗੇ ਕਿ ਹੈ ਪੰਗਾ ਕੀ ਆ ਠੀਕ ਹੈ ਜੀ ਬਣੇ ਰਹੋ ਇੱਦਾਂ ਵੀਡੀਓ ਦੇ ਵਿੱਚ ਹਾਂ ਦੇਖੋ ਤੁਹਾਨੂੰ ਦਿਖਾਉਂਦੇ ज़्यादा लंबा राउंड लै रही है गड्डी जिदे करके एवरेज में भी फर्क पै जाता है तो बाकी थोनों एक बार यदि स्मोक दिखाना था स्मोक के हिसाब ना ये तो स्मोक कुछ भी नहीं है जो गड्डी गर्म हो जाती ना चलती रोड उत्ते रोड उत्ते तो बहुत ज़्यादा ब्लैक स्मोक मार दी है तो हूँ आपू करा मैनुअली चैक एक बार यदि इंजैक्टर की बैक लीकेज के इंजैक्टर कोई पंगा तो नहीं ठीक है जी सब तो पहली स्टार्टिंग जो ये प्रॉब्लम होंगी है जितों स्टार्ट हैगी है फ्यूल टैंक दे विच जो कि डीजल कहिंदा सैकेंड आप फ्यूल फिल्टर नहीं चेंज कराते हर बार यही कहना हर वीडियो दे विच कि पंगा पैंदा कितों शुरुआत बाकी अगे देखते दे पंगा है की आ कादे विच खराबी आ बने रहे वीडियो दे विच तुहानू दिखाना है ठीक है हुण आपां इहदी चैक करांगे बैक लीकेज इंजैक्टर की सारियां दी रिटर्न पाइप ओपन कर लिया हुण तुहानू दिखाना अगे मार वी सैल्फ यदि कुछ खास ही नहीं है नॉर्मल है दो नंबर बहुत ज़्यादा आ तीन नंबर भी ठीक ही है चार नंबर भी ओके तो जो मेन प्रॉब्लम है वो सारे दो नंबर इंजैक्टर के बच्चे आप करा हूँ यदा दो नंबर इंजैक्टर ओपन तो बाकी चैक करते हैं ये हम दिखाना कि बाकी वीडियो के फाइनली आपां इंजैक्टर ओपन कर लिया आ ते बाकी हुण पावांगे तां जो भी अंदर पैना समान किट कोटे दी जो भी डेड आ ओह चेंज करावांगे ते नैक्सट स्टैप जो होने उहदा इहदा फ्यूल टैंक क्लीन होना आ प्लस इहदा फ्यूल फिल्टर चेंज होना आ ठीक है जी दो काम करांगे फिर बाकी तुहानूं दिखाउणा अगे वीडियो दे विच सो फाइनली हुण आपां इहदी करांगे टैंकी क्लीन ते सीट यदि पट ली है कवर भी पट लिया तो हूँ पट्टे का फ्लोट तो विचों कर देता सारा फ्यूल टैंक क्लीन बाकी थोड़ा दिखाना अगर वीडियो सो फाइनली आप फ्लोट कट लिया बार तो विच फ्लोट है गंदा थोड़ा जहाँ करा क्लीन तो बाकी तो सारा फ्यूल टैंक भी सारा साफ करा सारा डीजल कट के न्यू पावे तो सारी चीजें सफाई करा पे करा फ्यूल फिल्टर चेंज ठीक है जी बाकी एक बार टैंकी साफ करके पहले थोड़ा मैं दिखा दा सो हम आप कर दे फ्यूल टैंक क्लीन सारा पैदे फ्यूल कड़ लेने ड्रम के मोटर के ना फिर करा कपड़े में सारी क्लीन आउट बिच में थोड़े थोड़े डस्ट पार्टिकल्स होंगे बाद च यही प्रॉब्लम क्रिएट करते हैं सारे साफ करने पहले बिचों सो सारी टैंकी पहले क्लीन करते हैं बाकी जो फ्लोर चो गंद है भी करा चाहे क्लीन आउट यदि जाली क्लीन करा नाले तो फिर करा यदा फ्लोट फिट तो टैंकी क्लीन हो लगे बाकी दिखाने थोड़ा वीडियो के सो फाइनली आप फ्यूल टैंक सारा क्लीन कर लिया है देख सकते हो
ਜੋ ਵੀ ਡਸਟ ਪਾਰਟੀਕਲ ਸੀ ਸਾਰੇ ਚੱਕ ਲਏ ਇੱਕਦਮ ਸਾਰੀ ਚੱਜ ਨਾਲ ਕਲੀਨ ਕਰ ਦਿੱਤੀ ਹੈ ਵਿੱਚ ਗੰਦ ਕਾਫੀ ਨਿਕਲਿਆ ਕਰੀਏ ਦਾ ਆ ਸਾਰਾ ਗੰਦ ਉਹਦੇ ਵਿੱਚੋਂ ਨਿਕਲਿਆ ਜੋ ਆ ਦੇਖੋ ਤੇਲ ਦਾ ਰੰਗ ਸਾਰਾ ਗੰਦਾ ਹੋਇਆ ਪਿਆ ਸਾਰਾ ਵਿੱਚੋਂ ਹੀ ਨਿਕਲਿਆ ਅਤੇ ਬਾਕੀ ਲਾਈਟ ਕਰਿਆ ਤਾਂ ਵੀ ਇਹਦਾ ਫਲੋਟ ਬਹੁਤ ਜ਼ਿਆਦਾ ਗੰਦਾ ਸੀ ਵਿੱਚੋਂ ਉਹ ਵੀ ਆਪਾਂ ਸਾਰਾ ਕਲੀਨ ਆਊਟ ਕਰ ਦਿੱਤਾ ਆ ਸਾਰਾ ਇੱਕਦਮ ਨਵਾਂ ਬਣ ਗਿਆ ਹੁਣ ਠੀਕ ਹੈ ਬਾਕੀ ਹੁਣ ਕਰਦੇ ਇਹਨੂੰ ਫਿੱਟ ਅਤੇ ਫਿੱਟ ਕਰਕੇ ਤੁਹਾਨੂੰ ਦਿਖਾਉਣਾ ਇੱਕ ਵਾਰੀ ਸੋ ਫਾਈਨਲੀ ਫਲੋਟ ਵੀ ਫਿੱਟ ਹੋ ਗਿਆ ਸਾਰੀ ਅੰਦਰੋਂ ਟੈਂਕੀ ਵੀ ਕਲੀਨ ਹੋ ਗਈ ਆ ਅਤੇ ਹੁਣ ਕੱਸਾਂਗੇ ਸੀਟ ਅਤੇ ਫਿਰ ਚੱਲਦੇ ਹਾਂ ਅੱਗੇ ਇਹਦਾ ਫਿਊਲ ਫਿਲਟਰ ਚੇਂਜ ਕਰਦੇ ਹਾਂ ਅਤੇ ਬਾਕੀ ਆਪਣਾ ਇੰਜੈਕਟਰ ਵੀ ਆ ਗਿਆ ਹੁਣ ਫਿਰ ਕਰਦੇ ਇੰਜੈਕਟਰ ਦੀ ਫਿਟਿੰਗ ਇਹਦੀ ਠੀਕ ਹੈ ਜੀ ਇਹਦੀ ਬਣੇ ਰਹੋ ਵੀਡੀਓ 'ਚ ਤੁਹਾਨੂੰ ਦਿਖਾਉਣਾ ਅੱਗੇ ਸੋ ਹੁਣ ਆਪਾਂ ਇਹਦਾ ਫਿਊਲ ਫਿਲਟਰ ਕਰਾਂਗੇ ਰਿਪਲੇਸ ਠੀਕ ਹੈ ਜੀ ਦਿਖਾਉਂਦੇ ਤੁਹਾਨੂੰ ਫਿਊਲ ਫਿਲਟਰ ਖੋਲ੍ਹ ਕੇ ਇੱਕ ਵਾਰੀ ਫਿਊਲ ਟੈਂਕ ਆਪਾਂ ਸਾਰਾ ਕਲੀਨ ਕਰ ਲਿਆ ਸਾਰੇ ਕੰਮ ਹੋ ਗਏ ਆ ਹੁਣ ਬਸ ਇੱਕ ਫਿਊਲ ਫਿਲਟਰ ਚੇਂਜ ਕਰਨ ਤੋਂ ਬਾਅਦ ਨਾ ਇੱਕ ਇਹਦਾ ਇੰਜੈਕਟਰ ਲਾਉਣਾ ਆ ਅਤੇ ਬਾਕੀ ਤੁਹਾਨੂੰ ਦਿਖਾਉਂਦੇ ਸੋ ਫਾਈਨਲੀ ਆਪਾਂ ਫਿਊਲ ਫਿਲਟਰ ਓਪਨ ਕਰ ਲਿਆ ਹਾਂ ਫਿਊਲ ਫਿਲਟਰ ਵੀ ਹੋਇਆ ਹੈ ਗੰਦਾ ਠੀਕ ਹੈ ਜੀ ਹੁਣ ਕਰਦੇ ਤਾਂ ਫਿਊਲ ਫਿਲਟਰ ਰਿਪਲੇਸ ਪਾਵਾਂਗੇ ਓਰੀਜਨਲ ਟੋਇਟਾ ਓਰੀਜਨਲ ਚੀਜ਼ ਓਰੀਜਨਲ ਹੁੰਦੀ ਹੈ ਬਾਕੀ ਇੱਦਾਂ ਹੀ ਬਣੇ ਰਹੋ ਵੀਡੀਓ ਦੇ ਵਿੱਚ ਸੋ ਫਾਈਨਲੀ ਆਪਾਂ ਇਹਦਾ ਫਿਊਲ ਫਿਲਟਰ ਰਿਪਲੇਸ ਕਰ ਦਿੱਤਾ ਆ ਪਾ ਦਿੱਤਾ ਨਵਾਂ ਟੋਇਟਾ ਦਾ ਜੈਨੂਅਨ ਠੀਕ ਹੈ ਜੀ ਹੁਣ ਕਰਦੇ ਇਹਦੀ ਫਿਟਿੰਗ ਸੋ ਫਾਈਨਲੀ ਸਾਡਾ ਇੰਜੈਕਟਰ ਰੈਡੀ ਹੋ ਗਿਆ ਆ ਅਤੇ ਕਰਾਂਗੇ ਹੁਣ ਇੰਜੈਕਟਰ ਦੀ ਫਿਟਿੰਗ ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਵੀਡੀਓ ਦੇ ਵਿੱਚ ਸੋ ਫਾਈਨਲੀ ਸਾਡੀ ਕਾਰ ਸਟਾਰਟ ਹੋ ਚੁੱਕੀ ਆ ਬਾਕੀ ਇੱਕ ਵਾਰ ਤੁਹਾਨੂੰ ਕਾਰ ਦੀ ਸਟਾਰਟਿੰਗ ਚੈੱਕ ਕਰਾਉਂਦੇ ਹਾਂ ਮਾਰੋ ਕਾਰ ਦੀ ਬਾਕੀ ਸਟਾਰਟਿੰਗ ਓਕੇ ਆ ਬਾਕੀ ਇੱਕ ਵਾਰੀ ਟੈਸਟ ਡਰਾਈਵ ਲੈ ਕੇ ਦੇਖਦੇ ਹਾਂ ਇੱਕ ਵਾਰੀ ਬਲੈਕ ਸਮੋਕ ਵੀ ਇਹਦਾ ਦੇਖਦੇ ਹਾਂ ਕਿੱਦਾਂ ਬੰਦ ਹੁੰਦਾ ਕਿ ਨਹੀਂ ਰੇਸ ਅਤੇ ਥੋੜ੍ਹੀ ਦੇਣੀ ਥੋੜ੍ਹੀ ਜਿਹਾ ਬਾਕੀ ਆਹ ਵੀ ਜਿਹੜਾ ਬੱਚਿਆ ਕੁਝ ਇਹ ਵੀ ਮਰ ਜਾਣਾ ਜਦੋਂ ਆਪਾਂ ਗੱਡੀ ਦੀ ਟੈਸਟ ਡਰਾਈਵ ਲੈਣੀ ਇੱਕ ਵਾਰੀ
ਆਪਾਂ ਹੁਣ ਇਹਦੀ ਕਾਰ ਦੀ ਲੈ ਰਹੇ ਹਾਂ ਟੈਸਟ ਡਰਾਈਵ ਅਤੇ ਬਾਕੀ ਇੱਕ ਵਾਰੀ ਰੋਡ 'ਤੇ ਪੂਰੀ ਤਰ੍ਹਾਂ ਖਿੱਚ ਕੇ ਦੇਖਦੇ ਹਾਂ। ਜਿਹੜੀ ਥੋੜ੍ਹੀ ਬਹੁਤੀ ਸਮੂਥ ਵੀ ਆ ਨਾ ਉਹ ਵੀ ਮਰ ਜਾਣੀ ਆ, ਚੱਲ ਕੇ ਕਾਰ ਨੂੰ ਫਰਕ ਪੈ ਜਾਣਾ ਆ। ਬਾਕੀ ਸਟਾਰਟਿੰਗ ਓਕੇ ਹੋ ਗਈ ਹੈ, ਬਾਕੀ ਇੱਕ ਵਾਰੀ ਲੰਬੀ ਡਰਾਈਵ ਲੈ ਕੇ ਦੇਖਦੇ ਹਾਂ ਕਿ ਕਾਰ ਨੂੰ ਫਰਕ ਆ ਕਿ ਨਹੀਂ। ਬਾਕੀ ਹੋਰ ਕਿਸੇ ਇੰਜੈਕਟ ਦੀ ਕੋਈ ਬੈਕ ਲੀਕੇਜ ਨਹੀਂ ਸੀ, ਬਾਕੀ ਹਰ ਚੀਜ਼ ਦੇ ਵਿੱਚ ਕਾਰ ਓਕੇ ਆ। ਬਾਕੀ ਇਹਦੇ ਸਾਰੇ ਫਿਊਲ ਫਿਲਟਰ ਵੀ, ਫਿਊਲ ਟੈਂਕ ਵੀ, ਜਿਹੜੀ ਮੇਨ ਪ੍ਰੋਬਲਮ ਆ ਹਰ ਵਾਰੀ ਇਹੀ ਕਹੂੰਗਾ ਇਹ ਫਿਊਲ ਟੈਂਕ ਤੋਂ ਹੀ ਸਟਾਰਟ ਹੁੰਦੀ ਆ, ਗੰਦਾ ਫਿਊਲ ਅਤੇ ਬਾਕੀ ਆਪਾਂ ਜਦੋਂ ਫਿਊਲ ਫਿਲਟਰ ਨਹੀਂ ਚੇਂਜ ਕਰਾਉਂਦੇ। ਬਾਕੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਥੈਂਕ ਯੂ।